يا رب. اللهم نعرہ تکبیر علی دے خالق دا نام ہے کنجوس نال نہ چایا کرو. نعرہ تکبیر نعرہ رسالت نعرہ رسالت یا رسول نعرہ حیدری یا حیدری نعرہ حیدری یا حیدری حسینیت یزیدیت آل محمد دشمن تلانات صلوات باواد بلو. اللہم صلی اللہ محمد اپنے ٹورائے دی قبولیت واسطے صلوات پڑھو. اللہم صلی اللہ محمد بانیان مجالس دی پھوڑی وچھائی دی قبولیت واسطے صلوات پڑھو. اللہم صلی اللہ محمد وعلی محمد وجل فرجہ. میں کافی عرصے توں اس مجلس دی وچ حاضر ہو رہی ہاں. اللہ جنت نصیب کرے انہاں لوگوں کو جنہاں میری یہ ڈیوٹی لا دیتی. جے تک تھوڑی زندگی ہے تسے اتھے آندہ رہا ہونے وہ آپ ٹر گئے نہ سو انہاں رستہ گھنن والے ہیں. اللہ انہاں کو جنت نعیم عطا فرماوے. اللہ انہاں دے بچوں دی زندگی دراز فرماوے. اللہ انہاں دے بچوں کو رنگ لاوے. ہر تکلیف تو محفوظ ہومن. تساں آزادار بھی اساں گناہگار بھی. میں قبلہ نظر سین فردوسی پاکستان دے کلام تو باویں تبلیغی ہوئے باویں فضائلی ہوئے ابتدا کرے دراں تے ایر بھائی میرا ورد بن چکا ہے. تقریباً کوشش کرے نا ایک تبلیغی جی ربائیے انسانیت کو بیدار کرن دی خاطر. سرائکی دی ربائیے سمجھے سی ہر بندہ اون تو مفاد نہ اٹھاوے اون دی اپنی مرضی دی بات ہے. انسان اتھا ہے گھوک ستا اذان بھی آن دی پی اون دا احترام بھی واجب بھی مگر ٹائم بھی تھوڑا ہے. تو سازانی سن دے رہو میری بات بھی سن دے رہو. انسان اتھا ہے گھوک ستا آ موت جدان سر جھلسی تا آنکھ کھلسی. اللہ تو سلامت رہے رکھے مولا تو انو آباد رکھے وس دے رہو. اے تبلیغی جی ربائیے انسان اتھا ہے گھوک ستا آ موت جنان سر جھلسی تا کھلسی پر مار پکھی اڑوے سی پنجرا خاک قبر وچ رلسی تا کھلسی. اتھ قیدی قید قضا دا ہیں اگو بند بقا دی بلسی تا کھلسی میزان عدل وچ نظر جھنڈی را جن سامال دی تلسی تا کھلسی. خدا تنو سلامت رکھے آباد اور شاد رکھو. ایک اور ربائی تے اندے بعد فضائل دا ایک جملہ. اگر تساں محسوس ہی نہ کرو بانی بھی محسوس نہ کرن اذان دا سننے ہی واجب ہوندے تے میں تھوڑی جی خاموشی چاہ کرا. اے تو نہیں درود پڑھ دے رہا ہوں. اللہم صلی اللہ علیہ وسلم جل شان وعدہ اللہ شریف. Thank you.
صلی اللہ علیہ وسلم. صلی اللہ میں جناب کو ہوں تھوڑے جہاں فضائل چاہ سنا ہوں وہ بعد تھوڑا جہاں مصائب. جتنا ٹائم دسنے میں پڑھتا ہمیشہ اتنا ہی رہتا. نہیں ہم سر محمد کے علی ابن ابی طالب. تعجب ہے کہ شیعہ زیادہ تر کیوں یاد کرتے ہیں اپنے مجمع دے وچ اپنے لوگوں کے سامنے ایک مولوی خطاب دے رہے تیادہ کھڑے. نہیں ہم سر محمد کے علی ابن ابی طالب. تعجب ہے کہ شیعہ زیادہ تر کیوں یاد کرتے ہیں. ہر جلسہ خالی نہیں ہوتا. کتھائیں تا علی والا ہی بیٹھا ہوتا ہے نا. یا علی سلامت رہے لو ہاتھ جڑے مولا دے فضائل دے وچ باواز بلند ہوندن بلند ہوندن اور باواز بلند بول کے مولا دے ذکر دے وچوں دی زینت بندے ہیں. نہیں ہم سر محمد کے علی ابن ابی طالب. تعجب ہے کہ شیعہ زیادہ تر کیوں یاد کرتے ہیں. ایک موالی اٹھے جلسے دے وچ وعدے مولوی کی آنکھیں وعدے میں آنکھیں. نہیں ہم سر محمد کے علی ابن ابی طالب. تعجب ہے کہ شیعہ زیادہ تر کو یاد کرتے ہیں. موالی یاد ہے علی کو میں محمد سے شرف تو دے نہیں سکتا. علی کو میں محمد سے شرف تو دے نہیں سکتا. اتنا آداں شریف اپنے سے بہتر ڈھونڈ کر داماد کرتے ہیں. یا علی اللہ سلامت رکھے اللہ عزت عطا کرے سخی حسین دا صدقہ پھوڑی وچھائی منظور ہوئے. میں بزرگاں دا ایک جملے فضائل دے چند بیان کردا. چونکہ وہ دور چلا گیا ہن تا عقیدہ کو دھیمک لگ گئی ہے. اگے معجزات بیان ہونے ہیں سائیاں دے ہون میرا خیال ہے ودھ گھٹ بیان پہ ہوندے ہیں. علامہ صاحب بھی پہنچ گئے ہیں
ਇਹਨਾਂ ਲੋਕਾਂ ਦੀ ਅੱਲਾ ਜ਼ਿੰਦਗੀ ਦਰਾਜ਼ ਫਰਮਾਵੇ, ਸਾਡਾ ਕੌਮ ਦਾ ਫਖਰ ਲੋਕ ਹਨ। ਅਤੇ ਮੈਂ ਹੁਣ ਫਜ਼ਾਇਲ ਨਾ ਪੜ੍ਹਾਂ, ਟਾਈਮ ਥੋੜ੍ਹਾ ਰਹਿ ਗਏ, ਮਸਾਇਬ ਚਾ ਪੜ੍ਹਾਂ, ਮਗਰ ਜਿਹੜਾ ਵਾਅਦਾ ਸਟੇਜ 'ਤੇ ਕੀਤੇ ਮੈਂ ਉਹ ਤਾਂ ਪੂਰਾ ਕਰਾਉਣਾ। ਜਨਾਬ ਸੈਯਦਾ ਅੱਲਾਹੁਮਾ ਸੱਲੀ ਅਲਾ, ਜਿਸ ਟਾਈਮ ਬੀਬੀ ਦੀ ਸ਼ਾਦੀ ਹੋਈ ਜਨਾਬ ਅਮੀਰ ਉਲ ਮੋਮਿਨੀਨ ਦੇ ਨਾਲ, ਇਹ ਪੜ੍ਹਦੇ ਹੁੰਦੇ ਹਨ ਬਾਬਾ ਫਜ਼ਲ ਹੁਸੈਨ ਸ਼ਾਹ, ਕਿਉਂਕਿ ਅਲਾਮਾ ਮੁਹੰਮਦ ਬਾਕਿਰ ਚਿਕੜਾਲੇ ਵਾਲੇ ਹਿੰਦੀ ਮਸ਼ਹੂਰ ਹਨ, ਉਹ ਫਰਮੈਂਦੇ ਹੁੰਦੇ ਹਨ ਜਿਹੜੀ ਸ਼ਾਇਦ ਤਾਰੀਖ 'ਚੋਂ ਨਹੀਂ ਡਿੱਠੀ, ਜਿਹਦੇ ਕੋਲੋਂ ਸੁਣਾਵੇ, ਉਹਦਾ ਨਾਂ ਚਾਹੋ ਜ਼ਿੰਮੇਵਾਰ ਉਹ ਸੀ, ਤੁਹਾਡੀ ਜ਼ਿੰਮੇਵਾਰੀ ਖਤਮ। ਉਹਨਾਂ ਦੀ ਜ਼ੁਬਾਨੀ ਸੁਣਿਆ ਇਹਨੇ ਜੁਮਲੇ, ਉਹਨਾਂ ਦੀ ਔਲਾਦ ਵੀ ਪੜ੍ਹਦੀ ਏ ਕਿ ਸ਼ਾਦੀ ਕੁਰੇਸ਼ੀ ਖੋਵਣ ਲੱਗੀ, ਉਹਨਾਂ ਲੋਕਾਂ ਦੇ ਦਿਲ ਦੇ 'ਚ ਹਸਦ ਆਈ ਕਿ ਰਸੂਲ ਸਾਰੀਆਂ ਦਰਖਾਸਤਾਂ ਕਬੂਲ ਨਾ ਕੀਤੀਆਂ, ਬਤੂਲ ਦਾ ਰਿਸ਼ਤਾ ਇੱਕ ਗਰੀਬ ਨਾਲ ਕੀਤਾ, ਉਹ ਸ਼ਾਦੀ ਦਾ ਵਿੱਚ ਪ੍ਰੋਗਰਾਮ ਬਣਾਇਆ ਕਿ ਰਸੂਲ ਕੋਈ ਦਾਵਤ ਦੇਣੇ ਹੈ, ਅਲੀ ਕੋਈ ਦਾਵਤ ਦੇਣੇ ਹੈ, ਬਤੂਲ ਕੋ ਵੀ ਦਾਵਤ ਦੇਣੇ ਹੈ, ਅਤੇ ਤੁਸਾਂ ਫਾਖਰੀਆ ਲਿਬਾਸ ਪਾ ਕੇ ਜ਼ੇਵਰ ਪਾ ਕੇ ਬੀਬੀ ਦੇ ਅੱਗੋਂ ਨਾਜ਼ੋ ਅਦਾ ਦੀ ਚਾਲ ਚਲਸੋ। ਸੈਣ ਦੇ ਦਿਲ 'ਤੇ ਸਦਮਾ ਸੀ ਕਿ ਅਫਸੋਸ, ਬਾਬੇ ਮੇਰੀ ਊਂ ਸ਼ਾਦੀ ਊਂ ਗਰੀਬ ਨਾਲ ਕੀਤੀ ਏ, ਜੈ ਮੈਂ ਕੋ ਅੱਛਾ ਲਿਬਾਸ ਹੀ ਨਹੀਂ ਦੇ ਸੰਗਾ। ਇਹ ਉਹਨਾਂ ਦੀ ਸੋਚ ਅਤੇ ਵੰਡ ਦਹਿਲੀ ਜੇ ਰਸੂਲ 'ਤੇ ਆਏ, ਜਿਤਨੇ ਬੰਦੇ ਬੈਠੋ ਖੁਸ਼ ਥੀ ਸੋ, ਜੇ ਮੇਰੇ ਅਲਫਾਜ਼ ਸੁਣੋ ਹੈ ਤਾਂ, ਦਹਿਲੀ ਜੇ ਰਸੂਲ 'ਤੇ ਆਏ, ਰਹਿਮਤ ਨੂੰ ਹਜ਼ਾਨਾ ਦੀ ਬਾਹਰ ਆਈ, ਇਹਨਾਂ ਪੇਸ਼ਕਸ਼ ਕੀਤੀ, ਇਲਤਜਾ ਕੀਤੀ, ਸਾਡੀ ਸ਼ਾਦੀ ਏ, ਉਹਦੇ 'ਚ ਤੁਸੀਂ ਆਓ, ਅਲੀ ਵੀ ਆਵੇ, ਬਤੂਲ ਵੀ ਆਵੇ, ਸਰਕਾਰ ਇਹਨਾਂ ਦੇ ਇਰਾਦੇ ਜਾਣਦੇ ਹਨ। ਸਰਕਾਰ ਫਰਮਾਇਆ ਮੈਂ ਵੀ ਆਸਾਂ, ਅਲੀ ਵੀ ਆਸੀ, ਪਰ ਬਤੂਲ ਨਾ ਸੀ। ਉਹਨਾਂ ਆਖਾਂ ਦਿਹਾੜੇ ਕਿਆਮਤ ਦੇ ਅਸਾਂ ਤੁਹਾਡੇ ਦਾਮਨਗੀਰ ਹੋਸੂੰ, ਅਸਾਂ ਰਸੂਲ ਨਾਲ ਲੱਗਣ ਦੀ ਕੋਸ਼ਿਸ਼ ਕਰੇਂਦੇ ਆਸੇ, ਨਬੀ ਸਾਤੋਂ ਨਫ਼ਰਤ ਕਰੇਂਦਾ ਹਾਂ। ਸਰਕਾਰ ਜਲਾਲ ਆਇਆ ਅਤੇ ਫਰਮਾਇਆ ਅੱਛਾ ਪਰੇਸ਼ਾਨ ਨਾ ਥੀ ਵੋ, ਈ ਸ਼ਾਦੀ 'ਚ ਮੈਂ ਵੀ ਆਸਾਂ, ਮੇਰਾ ਭੇਰਾ ਅਲੀ ਵੀ ਆਸੀ, ਮੇਰੀ ਲਖਤ ਜਿਗਰ ਬਤੂਲ ਵੀ ਆਸੀ। ਜੰਗ ਦੇ ਗੈਰਤਮੰਦ ਸ਼ੀਆ ਅੱਲਾ ਤੋਂ ਸਲਾਮਤ ਰੱਖੇ, ਸਰਕਾਰ ਰਸੂਲ ਪਾਕ ਇਹਨਾਂ ਕੋ ਵਿਦਾ ਕੀਤਾ, ਇੱਥੇ ਹੀ ਬਜ਼ੁਰਗ ਪੜ੍ਹਦੇ ਆਉਂਦੇ ਹਨ, ਕਰਕੇ ਰੁਖਸਤ ਉਹਨਾਂ ਲੋਕਾਂ ਕੋ ਜਿਹੜਾ ਘਰ ਦੇ ਵਿੱਚ ਸਰਦਾਰ ਆਇਆ। ਸਨ ਫਰਮਾਉਣ ਨੇ ਫਾਤਿਮਾ ਬਚੜਾ, ਅੱਜ ਪੇਸ਼ ਅਜਬ ਇੱਕ ਕਾਰ ਆਇਆ, ਪਿਓ ਤੇਰੇ ਦੀ ਖਿਦਮਤ ਵਿੱਚ ਮਿਲ ਹਰ ਇੱਕ ਦੁਨੀਆਦਾਰ ਆਇਆ, ਤਾਂ ਕੁਰੇਸ਼ ਦੀ ਸ਼ਾਦੀ 'ਚ ਵੰਜਣਾ ਹੈ ਬਚੜਾ, ਤੇਰਾ ਬਾਬਾ ਕਰ ਇਕਰਾਰ ਆਇਆ। ਰੋ ਕੇ ਬੀਬੀ ਅਰਜ਼ ਕੀਤਾ, ਕੋਈ ਬਾਹਨੀ ਕੋਈ ਇਨਕਾਰ ਨਹੀਂ, ਬਾਬਾ ਇਹ ਖੁਸ਼ੀਆਂ ਦਾ ਮੌਕਾ ਹੈ, ਕੋਈ ਹੱਜ ਨਮਾਜ਼ ਦੀ ਕਾਰ ਨਹੀਂ, ਅਗੂ ਜ਼ਾਲਿਮ ਦੁਨੀਆਦਾਰਾਂ ਦੀਆਂ ਕਈ ਮੈਂ ਵਾਂਗੂ ਨਾਦਾਰ ਨਹੀਂ। ਸ਼ਾਹ ਫਰਮਾਇਆ ਮੇਰਾ ਸੋਹਣਾ ਬਚੜਾ, ਤੇਰਾ ਅੱਲਾ ਵਾਕਿਫ ਕਾਰ ਨਹੀਂ, ਯਾਰ ਕੁਦਰਤ ਕੋ ਜਲਾਲ ਆਇਆ, ਜਿਬਰੀਲ ਜੀ ਰੱਬ ਜਲੀਲ, ਸਿਦਰਾ ਕੋ ਛੋੜ ਪਾਲਣੇ ਵਾਲਾ ਹੁਕਮ, ਵਨ ਜੰਨਤ ਦੇ ਵੱਡੇ ਗੇਟ ਦੇ ਉੱਤੇ ਲੋਬਾ ਕੋ ਮੇਰੇ ਪੈਗਾਮ ਦੇ, ਅਤੇ ਉਹ ਕੋ ਆਖ ਖਾਲੇ ਕੇ ਕਾਇਨਾਤ ਪੀ ਯਾਦ ਹੈ, ਮੇਰੀ ਕਰੀਜ਼ ਵਾਸਤੇ ਜੰਤੀ ਲਿਬਾਸ ਕਵਸਰ ਸਲ ਸਬੀਲ ਦਾ ਪਾਣੀ, ਜੰਤੀ ਜ਼ੇਵਰ ਚਾ ਕੇ ਸੱਤਰ ਹੋਰ ਕੋ ਨਾਲ ਲਾ ਕੇ ਮੁਲੇ ਹਸਰੈਨ ਦੇ ਦਰਵਾਜ਼ੇ 'ਤੇ ਜਾ। ਥੋੜ੍ਹੇ ਜਿਹੇ ਤੁਸਾਂ ਪਰੇਸ਼ਾਨ ਥੀ ਗਏ ਹੋ, ਗੱਲ ਤਾਂ ਕੋਈ ਅੱਲਾਹ ਯਾ ਰਸੂਲ ਅੱਲਾਹ ਯਾ ਅਲੀ, ਬਸ ਮੈਂ ਮੁਕਾਵਾਂ, ਦਾਮਨੇ ਟਾਈਮ ਵਿੱਚ ਗੁੰਜਾਇਸ਼ ਨਹੀਂ, ਪੜ੍ਹਨਾ ਮੈਂ ਆਪਣਾ ਟਾਈਮ ਏ, ਬਸ ਸ਼ਰੀਫ ਲੋਗੋ ਮੈਂ ਇਤਨਾ ਅਰਜ਼ ਕਰੇਂਦਾ, ਜਿਬਰਾਈਲ ਕੋ ਹੁਕਮ ਹੋਇਆ ਤੁਸੀਂ ਦੇਰ ਨਾ ਲਹਜ਼ਾ ਲਾਓ, ਜਿਬਰਾਈਲ ਕੋ ਹੁਕਮ ਹੋਇਆ ਤੁਸੀਂ ਦੇਰ ਨਾ ਲਹਜ਼ਾ ਲਾਓ, ਖਾਤਰ ਮੈਡੀ ਬਾਹਨੀ ਦੇ ਤੁਸਾਂ ਮਹਮਲ ਜਲਦ ਬਣਾਓ,
ਜਿਬਰਾਇਲ ਤੇ ਮੀਕਾਇਲ ਦੁਹੇ ਨਾਲ ਅਮਾਰੀ ਜਾਵੋ ਵਾਂਗੂ ਖਾਸ ਗੁਲਾਮਾਂ ਦੇ ਤੁਸਾਂ ਖਿਦਮਤਗਾਰ ਸਦਾਵੋ ਵੀ ਇਹ ਲੋਭਾ ਹੂਰ ਕੋ ਹੁਕਮ ਦੇਵੋ ਸਭ ਹੂਰਾਂ ਕੁ ਸਮਝਾਓ ਨਾਲ ਪੋਸ਼ਾਕ ਬਹਿਸ਼ਤੀ ਦੇ ਮੇਰੀ ਬਾਣੀ ਕੁ ਸੰਭੜਾਓ ਲੋਭਾ ਜੰਨਤ ਦਾ ਲਿਬਾਸ ਚਾਹਿਆ ਸੱਤਰ ਹੂਰ ਕੋ ਨਾਲ ਲਾਇਆ ਕੌਸਰ ਸਲਸਬੀਲ ਦਾ ਪਾਣੀ ਚਾਹਿਆ ਜ਼ੇਵਰ ਚਾਹੇ ਦਹਿਲੀ ਜੇ ਬਤੂਲ ਤੇ ਆਈ ਇਜਾਜ਼ਤ ਮੰਗੀ ਸੈਣ ਇਜਾਜ਼ਤ ਦਿੱਤੀ ਬੀਬੀ ਕੋ ਗੁਸਲ ਕਰਾਇਆ ਜੰਤੀ ਕੱਪੜੇ ਪਵਾਏ ਜੰਤੀ ਲਿਬਾਸ ਪਵਾਇਆ ਜੰਤੀ ਜ਼ੇਵਰ ਨਾਲ ਸਜਾਇਆ ਜਿਲ ਜ਼ਹਰਾ ਕੋ ਸਜਾਇਆ ਇੱਥਾਂ ਹੀ ਅੱਲਾ ਜੰਨਤ ਨਸੀਬ ਕਰੇ ਉਸਤਾਦ ਅਮਨ ਬਾਸ਼ ਭੱਟੀ ਦੇ ਅਲਫਾਜ਼ ਨਾਖੋ ਤਾਂ ਮੈਂ ਬਿਆਨ ਕੀਤੀ ਵੰਜਾਂ ਫਜ਼ੀਲਤ ਅਤੇ ਬਜ਼ੁਰਗੀ ਜਨਾਬ ਸੈਯਦ ਅਤੇ ਨਿਸਾ ਬੀਬੀ ਫਾਤਿਮਾ ਜ਼ਹਰਾ ਸਲਵਾਤੁੱਲਾ ਅਲੈਹਾ ਦੀ ਸਨਾ ਨਹੀਂ ਤਾਕਤ ਜ਼ੁਬਾਨ ਕੋ ਜੋ ਬਿਆਨ ਕਰੇ ਵਿੱਚ ਕੁਤਬੇ ਮੋਤਬਰਾਂ ਦੇ ਡਿੱਠ ਗਏ ਮੁਤਾਹਿਰਾ ਮੁਕੱਦਸਾ ਮਾਸੂਮਾ ਮਜ਼ਲੂਮਾ ਤਈਬਾ ਤਾਹਿਰਾ ਖੁਰਸ਼ੀਦ ਸ਼ਾਪਰ ਸ਼ਰਾਫਤ ਮਾਹਿ ਬੁਰਜ ਤਹਾਰਤ ਸਮਰ ਸ਼ਜਰ ਨਬੂਵਤ ਮੇਵੇ ਨਖਲ ਜਲਾਲਤ ਮਾਦਨ ਜੂਦ ਮਰੂਵਤ ਮਖਜ਼ਨ ਫੈਜ਼ ਸਖਾਵਤ ਨੂਰ ਦੀਦਾ ਕਾਇਨਾਤ ਮਰਕਜ਼ ਦਾਇਰਾ ਮਸਤੂਰਾਤ ਬਰਗੁਜ਼ੀਦਾ ਮਖਲੂਕਾਤ ਪਸੰਦੀਦਾ ਅਹਿਲ ਸਮਾਵਾਤ ਸੈਯਦ ਦੋ ਜਹਾਂ ਮਖਦੂਮ ਕੌਨ ਮਕਾਂ ਮਨਕੂਆ ਅਮੀਰ ਉਲ ਮੁਮਿਨਾਂ ਖਾਤੂਨ ਖਵਾਤੀਨ ਜਿੰਨਾਂ ਜ਼ੌਜਾ ਅਮੀਰ ਕੁੱਲ ਅਮੀਰ ਦੁਖਤਰ ਬਸ਼ੀਰ ਨਜ਼ੀਰ ਖਾਤੂਨ ਸਾਹਿਬ ਤਤਈਰ ਉਮੁਲ ਆਇਮਾ ਤਵਾਹਿਰੀਨ ਬਿੰਤ ਖਾਤਮ ਨਬੀਯੀਨ ممدوح رب العالمین مالا قب آلا قب طول معزز بذات رسول سیارہ قبول ستارہ جلوگا رسول مقبول صلوات اللہ وعلیان زوجہا سیداد نے اپنی پیشانی دے تو تھوڑا جیا ہاتھ پھیرا نور دی لائٹ نکلی مدینے دی سرزمین نورانی ہو گئی زہرہ ٹری محمل تے سوار تھے ਬੀਬੀ ਮਾਮਲ ਤੇ ਸਵਾਰ ਥਈ ਮਹਾਰ ਪਕੜਨ ਵਾਲਾ ਮੀਕਾਇਲ ਏ ਮਾਮਲ ਪਕੜਨ ਵਾਲਾ ਜਿਬਰਾਇਲ ਏ ਸਜੇ ਪਾਸੇ ਨਬੂਵਤ ਦਾ ਪਹਾਰ ਹੈ ਖੱਬੇ ਪਾਸੇ ਇਮਾਮਤ ਦਾ ਪਹਾਰ ਹੈ ਦਰਮਿਆਨ ਪਾਕ ਸੈਯਦ ਆਹੇ ਹੂਰਾ ਸੂਰਤ ਯਾਸੀਨ ਦੀ ਦਮ ਕਰਦੀ ਆਉਂਦੀਆਂ ਬੀਬੀ ਕੋ ਨਜ਼ਰ ਕਾਹੇ ਦੀ ਨਾ ਲੱਗੇ ਇਸ ਰੰਗ ਨਾਲ ਦਹਿਲੀਜ਼ੇ ਕੁਰੇਸ਼ ਤੇ ਦਰਵਾਜ਼ੇ ਦੇ ਉੱਤੇ ਬੀਬੀ ਦਾ ਮਹਿਮਲ ਆਇਆ ਸ਼ੈਣ ਲੱਥੀ ਹੈਰਾਨ ਹੋ ਗਈਆਂ ਸਾਕੂਤਾ ਜਨ ਉਹਨਾਂ ਦਾ ਖਸਤਾ ਲਿਬਾਸ ਹੈ ਫੱਟਾ ਪੁਰਾਣਾ ਲਿਬਾਸ ਹੈ ਅਤੇ ਬਿਲਕੁਲ ਗਰੀਬ ਹਨ ਇੱਥਾਂ ਹੀ ਉਸਾਂ ਹੀ ਹੋਣਾ ਪੜ੍ਹਦੇ ਹੁੰਦੇ ਹਨ ਔਰਤਾਂ ਇੱਕ ਬੈਦੋ ਡਿੱਠੇ ਅਤੇ ਦੇਖ ਕੇ ਫਰਮੈਂਦੇ ਨੇ ਇੱਕ ਦੂਜੇ ਕੋ ਆਖਣ ਲੱਗੀਆਂ ਹੁਣ ਤੁਸਾਂ ਥੀ ਉਹ ਹੁਣ ਹੈਰਾਨ ਨਹੀਂ ਇੱਕ ਦੂਜੇ ਕੋ ਆਖਣ ਲੱਗੀਆਂ ਤੂੰ ਸੱਥੀ ਵੋ ਹੁਣ ਹੈਰਾਨ ਨਹੀਂ ਕਿਹੜੀ ਗੱਲ ਦਾ ਤਾਨ ਕਰੇ ਸੂ ਨਜ਼ਰ ਆਉਂਦਾ ਕੋਈ ਤਾਨ ਨਹੀਂ ਸੈਣ ਤਾਂ ਸੈਣੇ ਸਾਡੇ ਵਿੱਚ ਕੋਈ ਬਾਨੀਆਂ ਦੇ ਹਮਸ਼ਾਨ ਨਹੀਂ ਕਿੱਥਾਂ ਬਲੈ ਸੂ ਪਾਕਾਂ ਕੋਈ ਸਾਡਾ ਲਾਇਕ ਮਕਾਨ ਨਹੀਂ ਬਸ ਗਰੀਬ ਹੋ ਗਏ ਪੁੱਤਰ ਮਾਰੇ ਗਏ ਭਰਾ ਮਾਰੇ ਗਏ ਭਤਰੀਜੇ ਮਾਰੇ ਗਏ ਤਨਹਾ ਹੋ ਖੜੋ ਤੇ ਚੰਦ ਬਤੂਲ ਦਾ ਬਾਬੇ ਫਜ਼ਲ ਹੁਸੈਨ ਸ਼ਾਹ ਦੇ ਚੰਦ ਬੰਦ ਪੇਸ਼ ਕਰੇ ਨਾ ਮਜ਼ਲੂਮ ਦਾ ਵਿਦਾ ਖਿਆ ਦਰਵਾਜ਼ੇ ਖਿਆਮ ਦੇ ਉੱਤੇ ਮੇਰਾ ਮੌਲਾ ਆਇਆ ਖੜੋ ਤੇ ਕੈਫੀਅਤ ਕਿਆ ਹੈ ਪੱਗ ਦੇ ਪੇਜ ਖੁੱਲ੍ਹ ਕੇ ਗਲ 'ਚ ਪਏ ਹੋਏ ਪੈਰੇ ਨਾਲ ਆਇਨ ਕੋਨੀ ਜੰਗ ਦਾ ਸ਼ੀਆ ਜ਼ਖਮ 'ਚ ਜ਼ਖਮ ਇਨ ਤੀਰਾਂ 'ਚ ਤੀਰਨ ਦੋਵੇਂ ਹੱਥ ਪੇਸ਼ਾਨੀ 'ਤੇ ਰੱਖੀ ਖੜੋਤਾ ਮੇਰਾ ਇਮਾਮ ਅਤੇ ਮੇਰੇ ਮੌਲਾ ਨੇ ਇੱਕ ਵਹਿਣ ਕੀਤਾ ਖੈਮਾ ਦੇ ਦਰਵਾਜ਼ੇ 'ਤੇ ਆਏ ਦੋਵੇਂ ਹੱਥ ਮੱਥੇ ਤੇਰਾ ਕਿਆ ਦਾ ਖੜਾ ਮੇਰੀਆਂ ਤਸੀਆਂ ਭੇਣੀ ਗਰੀਬ ਦਾ ਛੇਕੜੀ ਸਲਾਮ ਮੇਰੀਆਂ ਮੁਸਾਫਿਰ ਬੇਣੀ ਪਰਦੇਸੀ ਦਾ ਛੇਕੜੀ ਸਲਾਮ ਰੋ ਰੋ ਕੇ ਆਦਾ ਖੜੇ ਕਰਨ ਸਲਾਮ ਅਖੀਰ ਦਾ ਆਇਆ ਮੇਰੇ ਹਰਮ ਤੇ ਭੇਣੀ ਧੀਆਂ
ਤੁਹਾਕੂ ਦੱਸਣ ਆਇਆ ਮੈਂ ਕੋਈ ਨਹੀਂ ਬਲਣਾ ਕਿਉਂ ਜੋ ਮੌਤ ਦਵੈਂਦਾ ਪੀਆਂ ਮੈਂ ਫਜਰ ਵੇਲੇ ਦਾ ਆ ਨਹੀਂ ਸੰਗੀ ਯਾ ਲਾਸ਼ਾਂ ਚੈਂਦਾਰੀਆਂ ਇਹੋ ਛੇਕੜੀ ਮੂਨੇ ਦੇਖ ਗਿਨੋ ਹਿਨ ਉਮਤ ਦੇ ਦਿਲ ਵਿੱਚ ਬਈਆਂ ਮੇਰੀ ਸੈਂ ਜਲੇ ਭਰਾ ਦੀ ਗੱਲ ਸੁਣੀਏ ਰੋ ਕੇ ਯਾਦੀਏ ਕਿਉਂ ਦਰ ਤੇ ਖੜ ਗਏ ਮੇਰਾ ਚੰਨ ਵੀਰ ਹੁਣ ਖੈਮੇ ਲੰਘਿਆ ਵੀਰ ਸ਼ਬੀਰ ਜਿਹੜਾ ਜ਼ਖਮ ਹੀ ਵੀ ਪੇਸ਼ਾਨੀ ਵਿੱਚ ਬੰਦ ਖੂਨ ਕਰੀ ਹਮ ਸ਼ੀਰੇ ਜਿਹੜੇ ਭੱਜ ਗਏ ਨੀ ਤਨ ਇੱਕ ਦਸ ਵਿੱਚ ਛਕਵਾ ਘਿਨ ਭੇਣ ਤੂੰ ਤੀਰੇ ਚੁੰਮਵਾ ਘਿਨ ਗੱਲ ਹਾਏ ਜ਼ੈਨਬ ਤੂੰ ਕੱਲ ਹੋਸ਼ੀਆ ਭੇਣ ਅਸੀਰੇ ਦਾਮਨ ਟਾਈਮ ਵਿੱਚ ਗੁੰਜਾਇਸ਼ ਨਹੀਂ ਬਸ ਇਤਨਾਦ ਹੁਸੈਨ ਅੰਦਰ ਆਇਆ ਬਜ਼ੁਰਗ ਪੜ੍ਹਦੇ ਆਉਂਦੇ ਹਨ ਭੇਣੇ ਵਿੱਚ ਚਾਦਰ ਵਿਛਾਈ ਆ ਮੇਰੀ ਅੰਮਾ ਦਾ ਜਾਇਆ ਚਾਦਰ ਤੇ ਬਹਿ ਸੈਯਦਾ ਦੇ ਅੰਦਾ ਲਾ ਮੇਰਾ ਅਕਬਰ ਰੇਤ ਮੇਰਾ ਬਾਸ ਰੇਤ ਬੀਬੀ ਆਦੀ ਹੈ ਮੇਰਾ ਵੀਰ ਮੇਰੀ ਮਨਸ਼ਾ ਹੈ ਮੇਰੀ ਹਸਰਤ ਮੇਰੀ ਇਸਤਦਾ ਹੈ ਨਾਲੇ ਮਿੰਦੇ ਵਿੱਚ ਇੱਕ ਗੱਲ ਰਾਜ਼ ਦੀਏ ਸੈਯਦਾ ਦੇ ਕਿਹੜੀ ਗੱਲ ਰਾਜ਼ ਦੀਏ ਬੀਬੀ ਰੋਵੀ ਪਈਆ ਦੀਏ ਕਰ ਸਲਾਮ ਅਖੀਰ ਦਾ ਟੁਰੀਓ ਮੇਰੀ ਅਮੜੀ ਦਾ ਸਰਮਾਇਆ ਮੈਂ ਸਮਝ ਗਈਆ ਜੈ ਗਰਜ਼ ਕਿਤੇ ਹੀ ਵੀ ਵੇਸ ਕੁਚਾ ਬਦਲਾਇਆ ਪਹਿਲੇ ਝਲ ਚਾ ਫਾਤੀਆ ਹਾਏ ਅਕਬਰ ਦਾ ਮੇਰੀ ਸੈਣ ਨੇ ਰੋ ਫਰਮਾਇਆ ਵਤ ਇੰਜ ਨਾ ਆਖੇ ਅਮਰੀ ਕੂੰ ਮੈਂ ਕੁਜ਼ੇ ਨਾ ਬਣਾਈ ਪਰ ਚਾਇਆ ਟਾਈਮ ਰਹਿੰਦਾ ਹੈ ਅਗਰ ਆਖੋ ਤਾਂ ਦੋ ਬੰਦ ਹੋਰ ਸੁਣਵਾ ਦੇਵਾਂ ਬਹਿ ਗਏ ਗਰੀਬ ਅਮਾਂ ਦੀ ਜਾਈ ਜੀ ਮੁਸਾਫਿਰ ਭਾਈ ਭੇਣ ਮੈਂ ਕੋ ਪੁਰਾਣੀ ਪੌਸ਼ਾਕ ਚਾਰ ਸ਼ਰੀਫ ਆਜਲੇ ਪੁਰਾਣੀ ਪੌਸ਼ਾਕ ਦਾ ਨਾਮ ਹੈ ਬੀਬੀਆ ਦੇ ਹੁਸੈਨ ਅਮੀਰ ਦਾ ਪੁੱਤਰ ਅਮੀਰ ਬਣ ਕੇ ਵੰਸ਼ ਠੱਡਾ ਸਾਹਿਬ ਬਰਕਿਆ ਦੇ ਅੰਮਾ ਦੀ ਜਾਈ ਮੈਂ ਗਰੀਬ ਹੋ ਗਿਆ ਇੱਥੇ ਹੀ ਬੰਦ ਪੜਦੇ ਆਉਂਦੇ ਹਨ ਸੈਯਦ ਫਜ਼ਲ ਸਿੰਘ ਸ਼ਾਹ ਅੱਲਾ ਨੂੰ ਜੰਨਤ ਨਸੀਬ ਕਰੇ ਸਾਇਆਂ ਦੇ ਜ਼ੇਰ ਸਮਝ ਯਾਰ ਸਾਰੇ ਆਮੀਨ ਆਖੀ ਕਰੋ ਅਸੀਂ ਹੀ ਮਰ ਵੜਨਾ ਹੈ ਮੌਤ ਦਾ ਕਾਫਲਾ ਕਦਾ ਨਹੀਂ ਰੁਕਿਆ ਬੀਬੀ ਆਦੀ ਹੁਸੈਨ ਪੁਰਾਣੀ ਪੌਸ਼ਾਕ ਕਿਉਂ ਮੰਗਦਾ ਹੈ ਨਵੀਂ ਪੌਸ਼ਾਕ ਦੇਵਾਂ ਠੱਡਾ ਸਾਹਿਬ ਭਰ ਕੇ ਫਰਮਾਇੰਦੇ ਨੇ ਸੈਯਦ ਰੋਵੇ ਪੇ ਤੇ ਆਦੇ ਮੇਰਾ ਅਕਬਰ ਮੋਇਆ ਮੇਰੀ ਅੰਮਾ ਦੀ ਜਾਈ ਮੇਰੀ ਥੀ ਗਈਏ ਖਤਮ ਜਵਾਨੀ ਮੇਰੀ ਭੱਜ ਗਈਏ ਟੇ ਕਜ਼ਈ ਵੀ ਦੀ ਸੁੱਤਾ ਅਸਗਰ ਝਲ ਕੇ ਕਾਨੀ ਓਏ ਜਿਨ ਪੁੱਤਰ ਗਏ ਉਨ ਗਈਏ ਅਮੀਰੀ ਹੈ ਜ਼ੈਨਬ ਦੁਨੀਆ ਫਾਨੀ ਮੈਂ ਕੁਟੋਰ ਲਿਬਾ ਸਫਕੀਰੀ ਵਿੱਚੋਂ ਆਦੇ ਪੌਸ਼ਾਕ ਪੁਰਾਣੀ ਜੀ ਮੈਂ ਨਾ ਕਰਾਂ ਜੀ ਬਜ਼ੁਰਗ ਮੈਂ ਨਾ ਕਰਾਂ ਇੱਥਾਂ ਹੀ ਬਜ਼ੁਰਗਾਂ ਦਾ ਬੰਦ ਅੱਲਾ ਜਾਣੇ ਕਹਿ ਲਿਖ ਠੰਡਾ ਸਾਹਿਬ ਵਰ ਕੇ ਆ ਦਿਆ ਆਏ ਗੋ ਸ਼ਾ ਨਖਲ ਫਦੈਨਾ ਦਾ ਕਿਉਂ ਹੀ ਪੌਸ਼ਾਕ ਕੋ ਪਹਿਨੇ ਅਜੋ ਕੂਫੇ ਸ਼ਾ ਮਦ ਲੋਗਾ ਤੂੰ ਕਿਉਂ ਮੇਣੇ ਹਾਪ ਕਰੇ ਨੈ ਪੈਰਾਂ ਨਖਲੀ
लते पाग नाने दी तू पाजो वे सवटे ने तस्वीर न भुआते बन के वने जे मौत दे पासे वने सैयद इमें भेण तो डिठा है मजमून में तरतीब नाल नहीं पढ़ सकता एक डू बंद चुका मेरा टाइम खत्म थे वाला है सरकार फरमाने नम्मा दी जाई मेरी एक हसरत है टुरद वेले भरा दी हसरत पूरी करे नी दस मेरा गरीब वीर केड़ी गल भेण तू मनवाने शब्बीरी में डिठा है मेरे इमाम दी आवाज ये शाह फरमाया मेरी अम्मा दी जाई ते मैं यो सवाल करेना तू सबर दे विचे पाबंद रहे या हर्ज भी ते कूडे ना आदे कर सर तू बुरका है वो एक पासे तेरे सर दे वाल चुमे ना मत शाम दे विचे मैं चुमना संगा आज कुल यरमान मिटे ना मेरा जो आख है भेण मन या कोई ना पढ़ बिस्मिल्ला सैन मेरी चा सर तू बुरका चाया अजो लाहे पाए बदले हाय सावन दे झुक जुल यही जहरा जाया आदे सदक वना इना वाला तू ज़ैनब जिना सूरज को शर्माया इना खोल वंजना है ताए रोल वंजना ए शाम दा मुल्क पराया।